ਅਲਫੂ ਸੁਦਾ ਕੁੱਲ ਜ਼ਹੂਰ ਹੈ ਜੀ ਖਲਕ ਆਪੋ ਆਪਣੇ ਰਾ ਪਾਈ ਕੋਈ ਹੱਸਦਾ ਹੈ ਕੋਈ ਰੋਂਦਾ ਹੈ ਸਭ ਇਸ਼ਕ ਨੇ ਤੁਮ ਮਾਂ ਧਾਮ ਚਾਈ ਕਿੱਸਾ ਆਖਣਾ ਆਸ਼ਿਕਾਂ ਕਾਮਲਾਂ ਦਾ ਇਹ ਵੀ ਬੰਦਗੀ ਹੈ ਧਰੋਂ ਨਾਲ ਆਈ ਹਾਸ਼ਮਸ਼ਾਨੂ ਆਖਿਆ ਦੋਸਤਾਂ ਨੇ ਰਾਂਝੇ ਹੀਰ ਦੀ ਸ਼ਰੀਆ ਕਾਈ ਬੇਬਹੁਤ ਕਾਇਤਾਂ ਛੋੜ ਕੇ ਮੈਂ ਰੰਗ ਰਸ ਦੀ ਹੈ ਥੋੜੀ ਬਾਤ ਜੋੜੀ ਕਿੱਸਾ ਬਹੁਤ ਬੇਦਰਦ ਦਾ ਕੁਝ ਨਹੀਂ ਦਰਦਮੰਦ ਦੀ ਮਾਰਦੀ ਬਾਤ ਥੋੜੀ ਲਿਖੇ ਲੇਖ ਦੀ ਡੋਰ ਨੂੰ ਜ਼ੋਰ ਢਾਢਾ ਕਿਸੇ ਪਾਸ ਨਾ ਟੁੱਟਦੀ ਮੂਲ ਥੋੜੀ ਹਾਸ਼ਮ ਸ਼ਾਮੀਆਂ ਹੀਰ ਰਾਂਝਣੇ ਦੀ ਵੇਖ ਲੇਖ ਬਣਾਉਂਦਾ ਆਣ ਜੋੜੀ ਤੇ ਤਖਤ ਹਜ਼ਾਰੇ ਦੇ ਵਿੱਚ ਵੱਸੇ ਰੰਗ ਰੂਪ ਰਸੀ ਲੜਾ ਸ਼ੈਲ ਦੀਂਦਾ ਬਾਪ ਦਾਦਿਆਂ ਉਜੜਾ ਨਾ ਤੀਦੋ ਜਿਮੀਦਾਰ ਬੱਚਾ ਪੁੱਤ ਚੌਧਰੀ ਦਾ ਫਿਰੇ ਲਾਡਲਾ ਮਸਤ ਖੋਮਾਰ ਹੋਇਆ ਪਨਾ ਬੁਰਾ ਨਾ ਜਾਣਦਾ ਕੌਣ ਕੀ ਦਾ ਆਸ਼ਮ ਸ਼ਾਮੀਆਂ ਕੌਣ ਮਤ ਦੇਂਦਾ ਸੁਖੀ ਲੱਦੜਾ ਹੋਮਦਾ ਪੁੱਤ ਜੀ ਦਾ ਸੇ ਸਾਬਤੀ ਨਾਣੇ ਬਾਹੋਆ ਜੋਗ ਸ਼ੋਕ ਤੇ ਐਸ਼ ਰਾਮ ਪਾਇਆ ਜਿਹੜਾ ਲਾਡ ਗੁਮਾਨ ਦਾ ਜ਼ੋਰ ਆਹਾ ਮਾਪੇ ਮੋਇਆ ਰੰਝੇ ਟੇ ਦੇ ਪੇਸ਼ ਆਇਆ ਕੋਈ ਚੱਜ ਆਚਾਰ ਨਾ ਜਾਣਦਾ ਸੀ ਫੇਰ ਮੀਣੇ ਤਾਨਿਆਂ ਜ਼ੋਰ ਪਾਇਆ ਹਾਸ਼ਮ ਸ਼ਾਮੀਆਂ ਸਾਂਗਾਰ ਡਿਠਾ ਸੁਖ ਯਾਰਾਂ ਅੰਤ ਨੂੰ ਦੁੱਖ ਪਾਇਆ ਜੀਮ ਜੱਗ ਦੀ ਰੀਤ ਨਾ ਇੱਕ ਆਵੇ ਰਾਂਝਾ ਬਹੁਤ ਦੀਨੋ ਦਾਸ ਹੋਇਆ ਪਾਈ ਸਤ ਤੇ ਆਣ ਗੋ ਆਣ ਸਾਰਾ ਜਮਾ ਆਣ ਰਾਂਝੇ ਤੇ ਦੇ ਪਾਸ ਹੋਇਆ ਮੂਲ ਜਾਣ ਰੱਬ ਦਾ ਵਾਸਤਾਈ ਤੇਰਾ ਖੇਸ ਕਬੀ ਲੜਾ ਦਾਸ ਹੋਇਆ ਆਸ਼ਮ ਸ਼ਾਮੀਆਂ ਅੱਗੇ ਇਸ਼ਕ ਦੀਏ ਜਿੱਥੇ ਪਈ ਸ਼ੌਰ ਦਾ ਨਾਸ ਹੋਇਆ